हिम्मत कदी नी डोली जिसकी तारे भरन गड़ोली जिसकी फुला बिचू फुले सोना जिस तरह फुल गुलाब मेरा देश पंजाब नी सईयो मेरा देश पंजाब। सजनो मित्रों सुनाओ के हाल चाल है। मैं उम्मीद करना जिथे भी तुसी होगे फुलां दी तरह हसते मुस्कुराते होगे खिड़ते होगे और अपने देश अपने मुलक अपनी मिट्टी नाल वफा करन दे लई जनाब तुसी अपने फुल जज्बे ला के दौड़ रहे होगे अपने मुलक नूं तरक्की याफ्ता मुलकां दी लिस्ट च लाण वास्ते दौड़ रहे होगे। और जनाब अज सानू वक्त दिता भारत दी अमृतसर दी एक कली ने जिहदा मैं यह समझना कि आने वाले दिनों उहदा नाम इस पूरी दुनिया के उत्ते इस पूरी कायनात के उत्ते गूंजेगा। साढ़े नाल अज बहुत ही टैलेंटड बहुत वधिया खूबसूरत आवाज की मालक सिमरन रहम साढ़े नाल मौजूद ने अमृतसर तो असीं उन्हां दा स्वागत करने हैं उन्होंने वेलकम कहने हैं उन्होंने जी आयां नूं जी आयां नूं सिमरन। शुक्रिया जी शुक्रिया बहुत शुक्रिया सत श्री अकाल जी सलाम मेरे वालों सारयां नूं जी। सिमरन सब तो पहला तो असीं तुहाडा शुक्रिया अदा करना है कि तुसीं सानूं वक्त दित्ता छोटी जी कोशिश की सी। मैं रूबरू होया तो मैं क्या भी नहीं पाकिस्तान दे विच भी पंजाबी नूं मुहब्बत करन वाले लोग मौजूद ने साडे चढ़ते पंजाब ते लंघदे पंजाब दे अपने ही रिश्ते ने अपनी मुहब्बत ने ते मैं समझा कि साड़ी जिहड़ी खूबसूरत गाउण वाली फनकारा है चढ़ते पंजाब दी इहनू साड़े लंघदे पंजाब नाल भी रूबरू करना मेरी वह मेरा फर्ज मैनूं लग्गिया। ते तुसीं इह दसो कि तुहाडा इक तां साड़े जिहड़े दोस्त सानूं वेख रहे उहनां नाल इक तां अपना ब्रीफ जिहा तारुफ करवाओ और फिर अगे वधाउणे आ कि गल तुहाडे कोल बहुत सारे गाने वी आ जिहड़े सुणांगे पंजाबी। जी बिलकुल जी मैं पंजाब अमृतसर तो बिलोंग करती हाँ ते नाम मेरा सिमरन रहमत ते संगीत दी मैं विद्यार्थन हाँ जी गुरु नानक देव यूनिवर्सिटी तो मैं मास्टर्स कर रही थी परफॉर्मिंग आर्ट्स की। रिसेंटली तीन चार दिन पहले मेरे एग्जाम्स हुए थे वो क्लियर कर दी है मैं अगे प्लान आ पीएचडी का वो मैं जरूर अगे करांगी शुरू ते बाकी मैं एक सिख फैमिली तो बिलोंग करती हाँ पेरेंट्स भी म्यूजिक नाल रिलेटेड ने मदर फादर दोनों म्यूजिक टीचर ने अकेडमी च टीच करते ने ते बस थोड़ी एदा ही छोटी छोटी जी मेरी इंट्रोडक्शन है। अच्छा तुसी जिदा जिदा सही सही अच्छा तुसी किन्ने मुकाबलियां च हिस्सा लैंदे हो कि टेलीविजन ते गाण दा मौका मिला कि स्कूल कॉलेज च बंदा जरूर कदों पहली बार पता लगे मेरी आवाज बहुत अच्छी है ते कदों पहला गाना तुसी शुरू कीता। जी गाना मैं ऐदा सीगा कि जिद्दां कह लो गुड़ती विच ही मिलिया पेरेंट्स दे थ्रू ही क्योंकि फैमिली शुरू तो म्यूजिक नाल रिलेटेड सीगी अगे दादा जी हुणी भी ग्रैंडफादर जी फादर मदर भी सारे ऐदा ही रिलेटेड सीगे म्यूजिक नाल जुड़े सीगे कीर्तन करदे सीगे मेरे दादा जी मेरे पापा भी एसजीपीसी तो रिटायर होए ने तबला वादक ते बस ऐदा ही हौली हौली चलदा आया ते छोटे हुंदिया तो ही संगीत नाल जुड़े सीगे मदर मेरे टीच भी करते ने कीर्तन भी करते ने उन्हां नाल कीर्तन भी कर दी मैं ते मतलब बाहर अंदर भी जाते हैं मलेशिया हो गया फॉरन टूर हो गए या लोकल मुंबई तक भी गए हैं ते उदा कह लो जो कॉम्पीटिशन की गल करिए ते यूनिवर्सिटी लैवल ते कॉलेज लैवल ते सब यूथ फैसटिवल होंगे ते होर भी काफी कॉम्पीटिशन होंगे रहते ने उन्हां विच भी का बहुत बार पार्टीसपेशन की और वधिया पोजिशन दे नाल ही निकले हैं। अच्छा आवाज आंदे ने भी अल्लाह दा बहुत वड्डा तोहफा है बहुत घट बंदे कोल आवाज दा तोहफा हुंदा है और आवाज दे जादू ने दुनिया दे उत्ते सहर तारी कीता असीं बहुत मतलब ना लिया जावे जिवें साडे मनप्रीत मीका जी ने लिखिया कि नुसरत फतेह अली खान जी अगर उधर इंडिया दी गल कीती जावे ते मुहम्मद रफी जी बहुत सारे लोगां ने जिहड़ा है ना आवाज दी दुनिया च बड़े अपना लोहा मनवाया और बड़ा अपना नाम रोशन कीता। अच्छा तुहानूं महसूस होंदा है फखर महसूस होंदा है जदों तुसीं अपने क्लास में जांदे हो या अपने रिलेटिव्स रिश्तेदारां नाल मिलदे हो किवें लोग तुहानूं डील करदे हैं? जी बिल्कुल फखर महसूस होंदा है क्योंकि एक कह लो कि सारे नालों वक्री कला
ਜਿਹੜੀ ਆਪਣੇ ਹੱਥ ਚ ਹੁੰਦੀ ਹੈ। ਇਸ ਨਾਲ ਹੋਰ ਵੀ ਬੜੀਆਂ ਹੈਗੀਆਂ ਨੇ ਕਲਾ, ਜਿੱਦਾਂ ਬੜੇ ਲੋਕਾਂ ਕੋਲ ਪੇਂਟਿੰਗ ਪੇਂਟਿੰਗ ਵਗੈਰਾ ਦੀਆਂ ਹੁੰਦੀਆਂ ਨੇ, ਹੋਰ ਵੀ ਕਈ ਤਰੀਕੇ ਦੀਆਂ ਤੇ, ਪਰ ਕਹਿ ਲੋ ਕਿ ਹਰ ਇੱਕ ਕਲਾ ਦਾ ਇੱਕ ਆਪਣਾ ਆਪਣਾ ਲੈਵਲ ਆ, ਜਾਂ ਆਪਣਾ ਮਤਲਬ ਜਿਹੜੀ ਵੀ ਕਲਾ ਨੂੰ ਦੇਖ ਲੋ ਇੱਕ ਵਧੀਆ ਤਰੀਕੇ ਨਾਲ ਹੀ ਦੇਖਿਆ ਜਾਂਦਾ। ਸਾਡੀ ਵੀ ਏਦਾਂ ਹੀ ਆ ਵੀ ਜਿੱਥੇ ਬੈਠ ਜਾਓ ਹਰ ਕੋਈ ਫਰਮਾਇਸ਼ ਕਰਦਾ ਜ਼ਰੂਰ ਆ ਵੀ ਤੁਸੀਂ ਮਿਊਜ਼ਿਕ ਨਾਲ ਜੁੜਿਓ, ਕੁਛ ਸੁਣਾ ਦਿਓ, ਕੁਛ ਸੁਣਾਓ। ਅੱਛਾ ਫਿਰ ਸਾਨੂੰ ਵੀ ਕੁਛ ਸੁਣਾਓ ਹੁਣ, ਸਾਡਾ ਮਤਲਬ ਜਿਹੜੇ ਸੁਣਨ ਵਾਲੇ ਨਾ ਬਹੁਤ ਬੇਤਾਬ ਹੋ ਰਹੇ ਹੋਣੇ, ਤੁਸੀਂ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੈ ਸਾਨੂੰ, ਸਭ ਤੋਂ ਪਹਿਲਾਂ ਉਹ ਸੰਗੀਤ। ਜੀ ਦਿਲ ਦੇ ਕਰੀਬ ਮੇਰੇ ਇੱਕ ਰੇਸ਼ਮਾ ਜੀ ਔਰ ਪਰਵੇਜ਼ ਮਹਿੰਦੀ ਜੀ ਦਾ ਗਾਇਆ ਹੋਇਆ ਗਾਣਾ ਗੀਤ ਗੋਰੀਏ ਮੈਂ ਜਾਣਾ ਪਰਦੇਸ। ਗੋਰੀਏ ਮੈਂ ਜਾਣਾ ਪਰਦੇ, ਗੋਰੀਏ ਮੈਂ ਜਾਣਾ ਪਰਦੇ, ਮੈਂ ਜਾਣਾ ਤੇਰੇ ਨਾਲ, ਮੈਂ ਜਾਣਾ ਤੇਰੇ ਨਾਲ, ਮਾਹੀ ਵੇ ਨਾ ਜਾਵੀਂ ਪਰਦੇ, ਗੋਰੀਏ ਮੈਂ ਜਾਣਾ ਟੈਲੀਵਿਜ਼ਨ ਤੇ ਕਦੇ ਮੌਕਾ ਮਿਲਾ ਹੋਵੇ, ਇੰਡੀਆ ਦੇ ਕਿਸੇ ਪੰਜਾਬੀ ਚੈਨਲ ਤੇ ਗਾਉਣ ਦਾ ਮੌਕਾ ਮਿਲਾ ਹੋਵੇ, ਰੇਡੀਓ ਤੇ ਗਾਉਣ ਦਾ ਮੌਕਾ ਮਿਲਾ ਹੋਵੇ, ਔਰ ਇਹਦੇ ਨਾਲ ਇਹ ਵੀ ਦੱਸਦੇ ਜਾਓ ਕਿ ਤੁਸੀਂ ਰਿਆਜ਼ ਕਿੰਨਾ ਕੁ ਕਰਦੇ ਹੋ? ਜੀ ਰਿਆਜ਼ ਦਾ ਏਦਾਂ ਕਿ ਰਿਆਜ਼ ਪਹਿਲਾਂ ਤੇ ਯੂਨੀਵਰਸਿਟੀ ਕਾਲਜ ਜਾਂਦੇ ਸੀਗੇ 9 to 5, 9 to 4, 3 ਏਦਾਂ, ਮਤਲਬ ਰਿਆਜ਼ ਚੱਲਦਾ ਸੀਗਾ ਸਾਰਾ ਦਿਨ ਹੀ, ਕਿਉਂਕਿ ਸਟੱਡੀ ਸਾਰੀ ਮਿਊਜ਼ਿਕ ਨਾਲ ਰਿਲੇਟਡ ਸੀਗੀ। ਤੇ ਜੇ ਘਰ ਆ ਜਾਈਏ ਤਾਂ ਘਰ ਵੀ ਮਤਲਬ ਪੇਰੈਂਟਸ ਵਗੈਰਾ ਨਾਲ ਬੈਠ ਕੇ, ਕਿਉਂਕਿ ਤਬਲੇ ਵਾਲੇ ਘਰੇ ਨੇ, ਹਾਰਮੋਨੀਅਮ ਵਾਲੇ ਘਰੇ ਨੇ, ਟੀਚਰ ਘਰੇ ਨੇ, ਤੇ ਰਿਆਜ਼ ਤਾਂ ਕਹਿ ਲੋ ਵੀ ਚੱਲਦਾ ਰਹਿੰਦਾ। ਪਰ ਏਦਾਂ ਕਿ ਕਿਸੇ ਟਾਈਮ ਕਿਤੇ ਜਾਣਾ ਆਉਣਾ ਜਾਂ ਕੁਛ ਏਦਾਂ ਦੇ ਕਿਤੇ ਘਰ ਚ ਕੰਮ ਪੈ ਜਾਂਦੇ ਆ, ਕਦੀ ਕਦੀ ਛੁੱਟ ਵੀ ਜਾਂਦਾ। ਤੇ ਟੀਵੀ ਤੇ ਆਉਣ ਦਾ ਮੌਕਾ ਤੇ ਕਾਫੀ ਵਾਰੀ ਮਿਲਿਆ, ਬਟ ਏਦਾਂ ਸੀਗਾ ਕਿ ਸਟੱਡੀਜ਼ ਦੇ ਨਾਲ ਕੰਟੀਨਿਊ ਕਰਨਾ ਥੋੜਾ ਜਿਹਾ ਟਫ ਰਿਹਾ ਸ਼ੁਰੂ ਤੋਂ ਹੀ। ਕਿਸੇ ਰਿਐਲਿਟੀ ਸ਼ੋਜ਼ ਵਿੱਚ ਜਾਣਾ ਜਾਂ ਕਿਤੇ ਵੀ ਜਾਣਾ, ਕਿਉਂਕਿ ਉਹਨਾਂ ਨੂੰ 3-4 months ਦਾ ਟਾਈਮ ਲੈ ਕੇ ਚੱਲਣਾ ਪੈਂਦਾ, ਤੇ ਸਟੱਡੀਜ਼ ਦੇ ਨਾਲ ਥੋੜਾ ਡਿਫੀਕਲਟ ਹੋ ਜਾਂਦਾ। ਫਿਰ ਸੀਗਾ ਕਿ ਪਹਿਲਾਂ ਸਟੱਡੀਜ਼ ਕੰਪਲੀਟ ਹੋ ਜਾਣ, ਉਸ ਤੋਂ ਬਾਅਦ ਆਪਾਂ ਇਸ ਲਾਈਨ ਨੂੰ ਅੱਗੇ ਫਰਦਰ ਵੱਡੇ ਲੈਵਲ ਤੇ ਜ਼ਰੂਰ ਜੁਆਇਨ ਕਰਾਂਗੇ। ਅੱਛਾ ਤੁਸੀਂ ਇਹ ਦੱਸੋ ਕਿ ਤੁਸੀਂ ਜਿਵੇਂ ਕਿ ਬਹੁਤ ਸਾਰੇ ਦੋਸਤਾਂ ਨੂੰ ਇਹ ਸੁਣ ਵੀ ਚੁੱਕੇ ਹਨ ਵੀ ਤੁਹਾਡੇ ਵਾਲਦਾ, ਤੁਹਾਡੇ ਮਾਤਾ ਜੀ, ਪਿਤਾ ਜਿਹੜਾ ਵੀ ਵਾਲਿਦ ਸਾਹਿਬ, ਉਹ ਵੀ ਮਿਊਜ਼ਿਕ ਦੇ ਨਾਲ ਰਿਲੇਟਡ ਹਨ, ਮਿਊਜ਼ਿਕ ਦੇ ਉਸਤਾਦ ਹਨ, ਪੜ੍ਹਾਉਂਦੇ ਹਨ। ਤੁਸੀਂ ਇਹ ਦੱਸੋ ਕਿਹੜੇ ਕਿਹੜੇ ਐਸੇ ਇੰਸਟਰੂਮੈਂਟ ਹਨ ਮਿਊਜ਼ਿਕ ਦੇ, ਉਹ ਕਿਹੜੇ ਕਿਹੜੇ ਤੁਸੀਂ ਵੀ ਪਲੇ ਕਰ ਲੈਂਦੇ ਹੋ ਹੁਣ, ਅਗਰ ਤੁਹਾਡੇ ਕੋਲ ਕੋਈ ਹੈ ਤਾਂ ਸਾਨੂੰ ਉਹ ਕਰਕੇ ਵਿਖਾਓ ਜ਼ਰੂਰ, ਅਸੀਂ ਸਾਰੇ ਦੋਸਤ ਜਿਹੜਾ ਹੈ। ਜੀ ਮੈਂ ਮਾਫੀ ਚਾਹੁੰਦੀ ਹਾਂ ਇਸ ਚੀਜ਼ ਲਈ, ਘਰ ਚ ਥੋੜੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇੰਸਟਰੂਮੈਂਟਸ ਮਿਊਜ਼ਿਕ ਰੂਮ ਚ ਨੇ, ਮੈਂ ਸ਼ਾਇਦ ਮੇਰੇ ਤੁਹਾਡੇ ਨਾਲ ਇਸ ਬਾਰੇ ਚ ਗੱਲ ਵੀ ਹੋਈ ਸੀਗੀ, ਤੇ ਹਾਰਮੋਨੀਅਮ ਵਗੈਰਾ ਮੇਰੇ ਕੋਲ ਜ਼ਰੂਰ ਹੈ ਇਸ ਟਾਈਮ ਅਵੇਲੇਬਲ, ਤੇ ਉਦਾਂ ਮੈਂ ਦਿਲਰੁਬਾ ਪਲੇ ਕਰ ਲੈਂਦੀ ਹਾਂ, ਸਿਤਾਰ ਵੀ ਵਜਾ ਲੈਂਦੀ ਹਾਂ, ਤੇ ਫਾਦਰ ਸਾਹਿਬ ਮੇਰੇ ਤਬਲਾ ਵਾਦਕ ਨੇ ਜੀ, ਉਹ ਤਬਲਾ ਪਲੇ ਕਰਦੇ ਨੇ। ਤੁਸੀਂ ਦੋ ਹੀ ਇਹਦੇ ਵਿੱਚ ਇੰਸਟਰੂਮੈਂਟ ਜਿਹੜੇ ਹੋ ਪਲੇ ਕਰ ਲੈਂਦੇ ਹੋ? ਜੀ ਜ਼ਿਆਦਾ ਰੁਝਾਨ ਮਿਊਜ਼ਿਕ ਵੋਕਲ ਦੀ ਸਾਈਡ ਤੇ ਆ, ਇੰਸਟਰੂਮੈਂਟਸ ਵਾਲੀ ਸਾਈਡ ਤੇ ਥੋੜਾ ਘੱਟ ਹੈ। ਹਾਂਜੀ। ਅੱਛਾ ਅਗਰ ਅਸੀਂ ਸਟੱਡੀ ਦੀ ਗੱਲ ਕਰੀਏ ਵੀ ਮਿਊਜ਼ਿਕ ਦੀ ਸਟੱਡੀ ਦੇ ਹਵਾਲੇ ਨਾਲ, ਤੇ ਉਹ ਮਤਲਬ ਸਾਡੇ, ਮੈਂ ਤੇ ਪਹਿਲੇ ਦਫੇ ਕੋਈ ਕਿਸੇ ਖਾਤੂਨ ਨਾਲ ਅਗਰ ਮੁਖਾਤਿਬ ਆ ਜਿਹਨਾਂ ਨੇ ਮਿਊਜ਼ਿਕ ਦੀ ਸਟੱਡੀ ਕੀਤੀ ਹੋਵੇ, ਤੇ ਕੀ ਕੀ ਉਹਦੇ ਵਿੱਚ ਪੜਾਇਆ ਜਾਂਦਾ ਹੈ, ਇਹ ਵੀ ਥੋੜਾ ਸਾਨੂੰ ਦੱਸੋ। ਜੀ ਮਿਊਜ਼ਿਕ ਦੇ ਵਿੱਚ ਸਟੱਡੀਜ਼ ਹੁੰਦੀਆਂ, ਹੁਣ ਸਾਡੇ 9 subjects ਨੇ, 9 subjects ਦੇ ਵਿੱਚ ਸਾਨੂੰ 4 subjects ਪ੍ਰੈਕਟੀਕਲ ਦੇ ਨੇ, ਬਾਕੀ ਸਾਡੇ ਥਿਓਰੀਟੀਕਲ ਸਬਜੈਕਟਸ ਨੇ। ਇਹਦੇ ਵਿੱਚ ਆਪਾਂ ਕਹਿ ਦਿੰਦੇ ਜੇ ਪ੍ਰੈਕਟੀਕਲ ਦੀ ਗੱਲ ਕਰੀਏ, ਉਹਦੇ ਵਿੱਚ ਆਰਕੈਸਟਰਾ ਆ ਜਾਂਦਾ,
ਵੀ ਆਰਕੈਸਟਰਾ ਆ ਜਾਂਦਾ, ਫਿਰ ਇੱਕ ਵਾਈਵਾ ਦਾ ਐਗਜ਼ਾਮ ਆ ਜਾਂਦਾ, ਪ੍ਰੈਕਟੀਕਲ ਆ ਜਾਂਦੀ ਸਟੇਜ ਦੀ, ਇੰਸਟਰੂਮੈਂਟਸ ਦਾ ਵੱਖਰਾ ਆ ਜਾਂਦਾ ਜੀ। ਤੇ ਜੇ ਥਰੈਟੀਕਲ ਦੀ ਗੱਲ ਕਰੀਏ ਤੇ ਉਹਦੇ ਵਿੱਚ ਵੀ ਆਪਾਂ ਨੂੰ ਬਹੁਤ ਥਿਊਰੀ ਏਦਾਂ ਦੀ ਮਿਲ ਜਾਂਦੀ ਆ ਕਿ ਜਿਹੜੀ ਆਪਾਂ ਸਿਰਫ ਆਪਾਂ ਨੂੰ ਗਾਣ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਨਹੀਂ ਪਤਾ, ਜਿਹੜੀ ਇੱਕ ਸਟੱਡੀ ਦੇ ਨਾਲ ਹੀ ਪਤਾ ਲੱਗਦੀ ਆ, ਜਿੱਦਾਂ ਰਾਗ ਕੀ ਆ ਜਾਂ ਇੱਕ ਸਿੰਪਲ ਬੰਦਿਸ਼ ਕੀ ਆ ਜਾਂ ਇਹਨਾਂ ਚੀਜ਼ਾਂ ਬਾਰੇ ਜਿਹੜੀ ਨੌਲੇਜ ਆ ਉਹ ਸਟੱਡੀ ਦੇ ਨਾਲ ਹੀ ਆਈ ਥਿੰਕ ਮਿਲਦੀ ਆ। ਅੱਛਾ, ਮਨਪ੍ਰੀਤ ਮੀਕਾ ਜੀ ਸਾਡੇ ਨਾਲ, ਵੈਸੇ ਤੇ ਬਹੁਤ ਸਾਰੇ ਦੋਸਤ ਮਨਪ੍ਰੀਤ ਮੀਕਾ ਜੀ, ਉਸ ਤੋਂ ਇਲਾਵਾ ਚੌਧਰੀ ਅੰਸਰ, ਸਤਬੀਰ ਸਿੰਘ, ਰਾਜਨ ਸਾਹਿਬ, ਅਹਿਮਦ ਹਸਨ ਸਾਹਿਬ, ਚੌਧਰੀ ਅੰਸਰ ਸਾਹਿਬ, ਇਹ ਮਨਪ੍ਰੀਤ ਮੀਕਾ ਜੀ ਕਹਿੰਦੇ ਹਨ ਕਿ ਸਾਨੂੰ ਜੀ ਤੁਸੀਂ ਅਗਰ ਨੁਸਰਤ ਫਤਿਹ ਅਲੀ ਖਾਨ ਦਾ ਤੁਹਾਨੂੰ ਗੀਤ ਆਉਂਦਾ ਹੈ ਡੁੱਬ ਡੁੱਬ ਜਾਵੇ, ਅਗਰ ਉਹ ਤੁਹਾਨੂੰ ਆਉਂਦਾ ਹੈ ਤਾਂ ਉਹ ਜ਼ਰਾ ਸੁਣਾ ਦਿਓ ਸਾਨੂੰ। ਜੀ ਜ਼ਰੂਰ। ਡੁੱਬ ਡੁੱਬ ਜਾਵੇ, ਸੋਰੀ, ਦਿਲ ਦਾ ਜਾਨੀ ਕੋਲਣਾ ਮੇਰੇ ਨਾਲ ਕਿਦੇ ਮੈਂ ਬੋਲਾਂ, ਉਹਦੇ ਵਰਗਾ ਕੋਈ ਨਾ ਮੈਨੂੰ ਕਿਸ ਨਾਲ ਦਿਲ ਦੀਆਂ ਖੋਲਾਂ, ਤਰਲੇ ਕਰ ਕਰ ਥੱਕ ਗਈਆਂ ਕੋਈ ਪੇਸ਼ ਮੇਰੇ ਨਾ ਜਾਵੇ, ਦੂਰ ਬਸੇਂਦੇ ਮਾਹੀ ਨੂੰ ਜਾ ਕੇ ਮੋੜ ਲਿਆਵੇ, ਡੁੱਬ ਡੁੱਬ ਜਾਵੇ ਦਿਲ ਮੇਰਾ ਜਦ ਯਾਦ ਸਜਣ ਦੀਆ। ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ। ਅੱਛਾ, ਥੱਲੇ ਇੱਕ ਹੋਰ ਫਰਮਾਇਸ਼ ਆਈ ਹੈ, ਚਲੋ ਅਸੀਂ ਫਰਮਾਇਸ਼ ਨੂੰ ਦੂਸਰੀ ਨੂੰ ਵੀ ਵੇਖ ਲੈਂਦੇ ਹਾਂ। ਉਹ ਕਹਿ ਰਹੇ ਹਨ ਜੀ ਕਿ ਰਹਿਮ ਸਿਮਰਨ ਰਹਿਮ ਸਾਹਿਬਾ ਜਿਹੜਾ ਹੈ ਉਹ ਬਹੁਤ ਅੱਛਾ ਹਾਰਮੋਨੀ ਪਲੇ ਕਰਦੇ ਹਨ, ਹਨੀ ਦਿਲ ਰੁਬਾ। ਜੀ, ਹਾਰਮੋਨੀਅਮ ਤੇ ਮੈਂ ਕੋਈ, ਹੈਲੋ ਜੀ ਜੀ, ਮੈਂ ਕਿਹਾ ਹੋ ਜੀ ਜੀ ਜੀ, ਤੁਹਾਡੀ ਆਵਾਜ਼ ਥੋੜੀ ਘੱਟ ਰਹੀ ਹੈ ਮੈਨੂੰ ਨਾ। ਅੱਛਾ, ਮੈਂ ਕਿਹਾ ਇਹ ਅਗਰ ਹਾਰਮੋਨੀਅਮ ਪਲੇ ਕਰਕੇ ਸਾਡੇ ਸੁਣਨ ਵਾਲੇ ਨੂੰ ਅਗਰ ਸੁਣਾ ਦਿੱਤਾ ਜਾਵੇ ਤੇ ਮੇਰੀ ਆਵਾਜ਼ ਆ ਰਹੀ ਹੈ? ਜੀ ਜ਼ਰੂਰ ਜੀ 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 ਸਰ। ਠੀਕ ਹੈ, ਹਾਰਮੋਨੀਅਮ ਨੂੰ ਪੂਰੀ ਤਰ੍ਹਾਂ ਕਵਰ ਨਹੀਂ ਕਰ ਰਿਹਾ ਕੈਮਰਾ। ਜੀ ਠੀਕ ਹੈ ਜੀ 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 ਠੀਕ ਹੈ। ਹੁੰਦਾ ਨਹੀਂ ਜਦ ਤੱਕ ਮੈਂ ਮਾਏ ਜਿਉਂਦੀ ਰਹੇ, ਹੁੰਦਾ ਨਹੀਂ ਜਦ ਤੱਕ ਮੈਂ ਮੁੜ ਕੇ ਆਪਣੇ ਸ਼ੌਕ ਭੁਲਾ ਕੇ ਅਮੀਏ ਮੇਣੇ ਛਿੜਕਾ ਖਾ ਕੇ ਮੇਰੇ ਲਈ ਤੂੰ ਕੀ
ਕੋਈ ਨਹੀਂ ਕੀਤਾ ਆਪਣਾ ਆਪ ਭੁਲਾ ਕੇ ਹੋਈਏ ਹੁਣ ਕਰਜ਼ਾਏ ਕਰਨਾ ਜਾਵੇ ਦੁੱਖ ਹੋਰ ਨਾ ਸਹੇ ਹੁੰਦਾ ਨਹੀਂ ਜਦ ਤੱਕ ਮੈਂ ਮਾਏ ਜਿਉਂਦੀ ਰਹੇ ਮੈਂ ਚੱਲਿਆ ਪਰਦੇਸ ਨਿਭਾਣੇ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਸਿਮਰਨ ਜੀ, ਤੁਸੀਂ ਆਪਣੇ ਜ਼ਾਹਿਰੀ ਗੱਲ ਹੈ ਵਾਲਦੈਨ ਇਹ ਤਵੱਕੋ ਕਰਦੇ ਹਨ ਵੀ ਸਾਡੀ ਬੇਟੀ ਵੱਡੀ ਹੋ ਗਈ, ਖਾਣ ਪਕਾਉਣ ਦਾ ਕਰਦੇ ਹੋਣਗੇ, ਕੋਈ ਵਾਲਦਾ ਨਾਲ ਘਰ ਦੇ ਕੰਮਾਂ ਚ ਹੱਥ ਵਟਾਉਂਦੇ ਹੋਣਗੇ। ਜੀ ਬਿਲਕੁਲ ਬਿਲਕੁਲ, ਮੈਂ ਸਭ ਕੁਛ ਬਣਾ ਲੈਂਦੀ ਹਾਂ। ਮਤਲਬ ਘਰ ਦੇ ਸਾਰੇ ਕੰਮ ਸਟੱਡੀ ਦੇ ਨਾਲ ਨਾਲ, ਮਦਰ ਕਹਿੰਦੇ ਆ ਜੀ ਬਾਹਰ ਦੇ ਜਿੰਨੇ ਕਰਨੇ ਆ ਕਰੋ, ਸਟੱਡੀ ਕਰੋ, ਸਭ ਕੰਮ ਕਰੋ, ਪਰ ਘਰ ਦੇ ਕੰਮ ਨਾਲ ਪੂਰੇ। ਅੱਛਾ ਸਹੀ ਹੈ। ਅੱਛਾ ਇੱਕ ਸੌਂਗ ਜਿਹੜਾ ਗਾਣਾ ਮੈਂ ਸੈਂਡ ਕੀਤਾ ਸੀ ਉਹ ਬਹੁਤ ਵਧੀਆ ਔਰ ਬਹੁਤ, ਮੈਂ ਚਾਹਨਾ ਵੀ ਸਾਡੇ ਉਹ ਦੋਸਤਾਂ ਨਾਲ ਉਹ ਵੀ ਸ਼ੇਅਰ ਕੀਤਾ ਜਾਵੇ। ਜੇ ਰੱਬ ਮੈਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ, ਹਾਂਜੀ ਹਾਂਜੀ ਮੈਂ ਬਿਨ ਸੋਚੇ ਲੈ ਦੇਣਾ ਤੇਰਾ ਨਾ ਜੀ। ਮੈਂ ਮੰਗਾ ਨਾ ਜਗੀਰਾ ਸਜਣਾ, ਮੈਂ ਜੰਨਤ ਅਖੀਰਾ ਸਜਣਾ, ਮੈਂ ਮੰਗਾ ਨਾ ਜਗੀਰਾ ਸਜਣਾ, ਮੈਂ ਜੰਨਤ ਅਖੀਰਾ ਸਜਣਾ, ਬਸ ਇੰਨੀ ਕੁ ਤਮੰਨਾ ਮੇਰੀ ਜ਼ਿੰਦਗੀ ਭਰ ਦੇ, ਮੈਂ ਤੋਂ ਛੁੱਟੇ ਨਾ ਕਦੇ ਵੀ ਤੇਰੀ ਬਾਂ। ਜੇ ਰੱਬ ਮੈਨੂੰ ਪੁੱਛੇ ਤੈਨੂੰ ਕੀ ਚਾਹੀਦਾ, ਮੈਂ ਬਿਨਾਂ ਸੋਚ ਲੈਦਾ ਤੇਰਾ ਨਾਂ। ਜੇ ਰੱਬ ਮੈਨੂੰ ਪੁੱਛੇ ਤੈਨੂੰ ਕੀ ਚਾਹੀਦਾ, ਮੈਂ ਬਿਨਾਂ ਸੋਚ ਲੈਦਾ ਤੇਰਾ ਨਾਂ। ਅੱਛਾ ਸਿਮਰਨ ਜੀ, ਪਾਕਿਸਤਾਨ ਨੇ ਬਾਰਡਰ ਖੋਲਿਆ ਤੇ ਤੁਸੀਂ ਕਦੇ ਪਾਕਿਸਤਾਨ ਆਉਣ ਦੀ ਖਾਹਿਸ਼ ਨਹੀਂ ਕੀਤੀ? ਹਾਂਜੀ ਕੀਤੀ ਐਕਚੁਅਲੀ। ਇਹਦਾ ਸ਼ਾਇਦ ਤੁਹਾਨੂੰ ਪਤਾ ਕਿ ਪ੍ਰੋਸੀਜਰ ਥੋੜਾ ਲੰਬਾ ਆ ਤੇ 3-4 ਮੰਥਸ ਆਈ ਥਿੰਕ ਪ੍ਰੋਸੀਜਰ ਦੇ ਵਿੱਚ ਚਲੇ ਜਾਂਦੇ ਨੇ ਆਮ ਬੰਦੇ ਦੇ ਜੀ। ਤੇ ਜਦੋਂ ਥੋੜੀ ਦੇਰ ਪਹਿਲਾਂ ਹੀ ਆਈ ਥਿੰਕ ਲੋਕਡਾਊਨ ਤੋਂ ਥੋੜੀ ਦੇਰ ਪਹਿਲਾਂ ਹੀ ਇਹ ਪ੍ਰੋਸੀਜਰ ਓਪਨ ਹੋਇਆ ਸੀਗਾ ਉੱਧਰ ਕੋਰੀਡੋਰ ਦਾ, ਤੇ ਸਾਡਾ ਪਲਾਨ ਜ਼ਰੂਰ ਹੈਗਾ ਥੋੜੀ ਦੇਰ ਬਸ ਕੋਵਿਡ ਵਗੈਰਾ ਦਾ ਥੋੜਾ ਇਸ਼ੂ ਠੀਕ ਹੋ ਜਾਵੇ ਫਿਰ ਜ਼ਰੂਰ ਆਣਾ ਜੀ। ਅੱਛਾ ਕੋਰੀਡੋਰ ਜਿਹੜਾ ਹੈ ਬਣਿਆ, ਇਮਰਾਨ ਖਾਨ ਸਾਹਿਬ ਨੇ ਸਿੱਖ ਯਾਤਰੀਆਂ ਨੂੰ ਆਉਣ ਦੀ ਇਜਾਜ਼ਤ ਦਿੱਤੀ, ਉੱਥੇ ਦੀ ਕਮਿਊਨਿਟੀ ਦੇ ਵਿੱਚ ਪਾਕਿਸਤਾਨ ਵਾਸਤੇ ਮੁਹੱਬਤ ਵਧੀ ਜਾਂ ਕੀ, ਮਤਲਬ ਲੋਕਾਂ ਦਾ ਹੁਣ ਕੀ ਸਾਡੇ ਬਾਰੇ ਪਾਕਿਸਤਾਨ ਵਾਲਿਆਂ ਦੀ ਮੁਹੱਬਤ ਦੇ ਬਾਰੇ ਕੀ ਖਿਆਲ ਹੁੰਦਾ ਵੈਸੇ? ਜਿੱਥੇ ਤੱਕ ਮੈਨੂੰ ਲੱਗਦਾ ਜੀ ਵਧਣ ਦੀ ਤਾਂ ਕੋਈ ਗੱਲ ਨੀ, ਇਹ ਮੁਹੱਬਤ ਤਾਂ ਸ਼ੁਰੂ ਤੋਂ ਹੀ ਹੈਗੀ ਆ। ਤੇ ਮਤਲਬ ਜੇ ਆਪਾਂ ਕਹਿ ਲਈਏ ਦੋਨਾਂ ਮੁਲਕਾਂ ਦੇ ਪਿਆਰ ਦੀ ਗੱਲ, ਤੇ ਦੋਨੋਂ ਮੁਲਕ ਆਪਸ ਵਿੱਚ ਵਧੀਆ ਤਰੀਕੇ ਨਾਲ ਨੇ, ਮੈਨੂੰ ਨੀ ਲੱਗਦਾ ਵੀ ਕਿਤੇ ਕੋਈ ਖੋਟ ਆ ਜਾਂ ਕੁਛ। ਬਾਕੀ ਜਿਹੜੀਆਂ ਚੀਜ਼ਾਂ ਚ ਖੋਟ ਹੈਗੀ ਆ ਉਹ ਆਪਾਂ ਨੂੰ ਪਤਾ ਵੀ ਕਿਹੜੀਆਂ ਚੀਜ਼ਾਂ ਕਰਕੇ ਆ ਰਹੀ ਆ, ਵੀ ਚਲੋ ਖੋਟ ਵੀ ਨੀ ਆਪਾਂ ਕਹਿ ਸਕਦੇ, ਗਵਰਨਮੈਂਟ ਦੇ ਆਪਣੇ ਕੁਝ ਰੂਲਸ ਨੇ। ਤੇ ਬਾਕੀ ਪਿਆਰ ਦੋਵਾਂ ਮੁਲਕਾਂ ਚ ਬਿਲਕੁਲ ਬਰਾਬਰ ਆ, ਕਿਉਂਕਿ ਅਸੀਂ ਇੱਥੇ ਰਹਿ ਕੇ ਉਰਦੂ ਸਿੱਖ ਰਹੇ ਆ ਤੇ ਉਹ ਉੱਥੇ ਰਹਿ ਕੇ ਪੰਜਾਬੀ ਸਿੱਖ ਰਹੇ ਨੇ। ਬਿਲਕੁਲ ਸਹੀ ਹੈ। ਅੱਛਾ ਵੈਸੇ ਬੰਦਾ ਆਪਣੇ ਆਪਣੇ ਹਮ ਉਮਰ ਬੰਦੇ ਜਦੋਂ ਦੋਸਤਾਂ ਚ ਬਹਿੰਦਾ ਤੇ ਕੋਰੀਡੋਰ ਖੁੱਲਣ ਤੋਂ ਬਾਅਦ ਕੀ ਗੱਲਾਂ ਬਾਤਾਂ ਹੁੰਦੀਆਂ ਵੀ ਪਾਕਿਸਤਾਨ ਜਾਣਾ ਚਾਹੀਦਾ, ਸਿਕਿਉਰਿਟੀ ਦੇ ਹਵਾਲੇ ਨਾਲ ਉੱਥੇ ਲੋਕ ਕਿਵੇਂ ਦੀਆਂ ਗੱਲਾਂ ਕਰਦੇ ਨੇ ਪਾਕਿਸਤਾਨ ਦੀ ਸਿਕਿਉਰਿਟੀ, ਇੱਥੇ ਸਿੱਖ ਯਾਤਰੀ ਜਿਹੜੇ ਵੀ ਵਿਜ਼ਿਟ ਕਰਨ ਆਏ ਹਨ ਉਹਨਾਂ ਨਾਲ ਕਿਸ ਤਰ੍ਹਾਂ ਮੁਲਾਕਾਤ ਹੋਈ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਜ਼ਿਹਨਾਂ ਚ? ਜੀ ਮੇਰੇ ਵੈਸੇ ਟਰੂਲੀ ਮੈਂ ਕਹਾਂ ਮੇਰੀ ਇਸ ਟੌਪਿਕ ਤੇ ਕਦੀ ਕਿਸੇ ਨਾਲ ਕੋਈ ਖਾਸ ਗੱਲ ਤੇ ਨਹੀਂ ਹੋਈ, ਪਰ ਮੇਰੇ ਫਾਦਰ ਸਾਹਿਬ ਆਪ ਦੋ ਵਾਰ ਸ਼ਾਇਦ ਪਾਕਿਸਤਾਨ ਜਾ ਚੁੱਕੇ ਨੇ ਕੀਰਤਨ ਦੇ ਬੇਸ ਤੇ ਜੀ। ਮੇਰੇ ਫਾਦਰ ਸਾਹਿਬ ਮੇਰੇ ਦਾਦਾ ਜੀ ਦੇ ਨਾਲ ਜਾ ਚੁੱਕੇ ਨੇ ਦੋ ਵਾਰ ਪਾਕਿਸਤਾਨ ਕੀਰਤਨ ਵਾਸਤੇ, ਤੇ ਅਸੀਂ ਮਲੇਸ਼ੀਆ ਗਏ ਸੀਗੇ
लास्ट दिसंबर दे विच ते असी कोई शॉपिंग करनी जां कुछ भी मार्केट चो लेना ते उत्थे सन्नी भैया सीगे ओ भी पाकिस्तान तो बिलोंग करदे ने केड़ी सिटी सियालकोट राइट सियालकोट तो सीगे ओ ते बहुत अच्छा उन्हां नाल मतलब हुण तक भी फादर साहब दी भी मेरे दी गल हुंदी आ भी जे आपां कहीए कि हुण प्यार इतफाक वध्या जां हुण इह चीज होई ते नहीं इह पहलां तो ही आ सही है जी। तुसी जज्बा रखदे हो पाकिस्तान है जेकर तुहानू इनवाइट कीता जावे गाउण दा कोई प्रोग्राम तुहाडा कीता जावे तुसी जज्बा रखदे हो पाकिस्तान आण दा जी बिल्कुल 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 इह मेरी खुशनसीबी है जी ਪੰਜਾਬਾਂ ਦੀ ਮੁਹੱਬਤ ਲਈ ਤੁਸੀਂ ਕੋਈ ਗਾਣਾ ਤਿਆਰ ਕੀਤਾ ਹੈ ਸਾਡੇ ਦੋਸਤਾਂ ਵਾਸਤੇ ਤੇ ਉਹ ਸੁਣਾ ਦਿਓ ਨਹੀਂ ਤੇ ਇੱਕ ਦੋਸਤ ਨੇ ਫਰਮਾਇਸ਼ ਕੀਤੀ ਹੈ ਕਿ ਐਸੀਆਂ ਨਿਗਾਹਾਂ ਤੇਰੇ ਨਾਲ ਲੜੀਆਂ ਇਹ ਗਾਣਾ ਸੁਣਾ ਦਿਓ ਅਗਰ ਤੁਹਾਨੂੰ ਆਉਂਦਾ ਹੈ ਜੀ ਐਸੀਆਂ ਨਿਗਾਹਾਂ ਤੇਰੇ ਨਾਲ ਲੜੀਆਂ ਐਸੀਆਂ ਨਿਗਾਹਾਂ तेरे नाल लड़ियां ऐसियां निगाहां तेरे नाल लड़ियां ऐसियां निगाहां तेरे नाल लड़ियां दिल डुब डुब जावे नाल पहला पावे हाय दिल पहला पावे नाल डुब डुब जावे मैं ता जान के सोले चढ़ियां ऐसियां निगाहां तेरे नाल लड़ियां ऐसियां निगाहां तेरे नाल लड़ियां वाह जी वाह बहुत बढ़िया साड़े प्रोग्राम जिहड़ा है वो 22 मिनट का हो गया है ते एक होर दोस्त हैं गुलाम अली आसी साहब शायर हैं बहुत अच्छे वो लिख दे जनाब कि नूर जहान का कोई गाना अगर तुहानू आउंदा है तो वो सुना दिओ सानू जी मैं कोई होर सुना देवां ते चलेगा नहीं नहीं चलेगा बिल्कुल चलेगा जेड़ा बहुत वधिया जे तुसी गांदे हो ना एक्चुअली और मेनू ना कमेंट्स भी नहीं शो हो रहे या सुन रहे हां मैं क्या मेनू ना एक्चुअली कमेंट्स भी नहीं शो हो रहे ते मैंने बोलना ढोलना जा मैंने बोलना तेरे इश्क दी मारी जागा रात सारी सारी तेरे शके दी मारी जागा रात सारी सारी कित्थों सिखे आए प्यार पाके रोलना ढोलना जा मैं नहीं बोलना वाह अच्छा सिमरन जी तुसी आप भी कोई गाना लिखते हो या सिर्फ लिखे हुए गांदे हो हाले कोई ट्राई की थी आप गाना लिखने
नहीं मैं कभी लिखन दी ट्राई नहीं की थी। अच्छा लिखे हुए गाने जी। साड़ा प्रोग्राम 25 मिनट से चला गया है सिमरन, आखिरी एक ते मैसेज साड़े दोस्तां पाकिस्तानियां दे नाम एक आखिरी मैसेज, और दूसरा ये कि आखिरी एक गाना जिहड़ा तुसीं पंजाबी दा सानूं सुनाना है, और उस तों बाद साड़ा प्रोग्राम जिहड़ा है वो बिल्कुल आधे खत्म पहुंच चुका है। असीं उम्मीद करते हैं कि साड़ा प्रोग्राम जिथे भी लोगों ने वेख्या बहुत इंजॉय किया होगा, और जो वेखणगे वो भी इंजॉय करनगे। जी जी बिल्कुल। मैसेज सर मेरा यही है कि आप जिन्ना हो सके उन्ना दोवां देशां दे विच होर प्यार इतफाक वधाइए, क्योंकि ए हुण भी बहुत ज्यादा असीं फेसबुक ते मेरे नाल जिन्ने फ्रेंड्स ऐड ने आई थिंक उहदे विच अद्धे पाकिस्तान तों ऐड ने। ते मैं मैसेज सर इस वेले मैं यही देना चाहवांगी कि आपां होर ज्यादा प्यार इतफाक वधाइए, होर ज्यादा एक दूजे नाल जुड़िए, ते जिहड़ियां किते थोड़ियां बहुतियां विच अपने विच ਜਿਹੜੀਆਂ ਕਹਿ ਸਕਦੇ ਹਾਂ ਵੀ ਥੋੜੀਆਂ ਬਹੁਤੀਆਂ ਕਮੀਆਂ ਰਹਿ ਗਈਆਂ ਨੇ ਉਹ ਵੀ ਆਪਾਂ ਪੂਰੀਆਂ ਕਰੀਏ। ਸਹੀ ਹੈ ਜੀ। ਤੇ ਇੱਕ ਮੈਂ ਲਾਸਟ ਸੌਂਗ ਕਈ ਸੂਰਮੀਆਂ ਸਰਦਾਰਾਂ ਦੀ ਕਈ ਸੂਫੀ ਸੰਤ ਫਕੀਰਾਂ ਦੀ ਇਹ ਧਰਤੀ ਆਸ਼ਿਕ ਲੋਕਾਂ ਦੀ ਕਈ ਰਾਂਝੇ ਤੇ ਕਈ ਹੀਰਾਂ ਦੀ ਰਾਂਝੇ ਤੇ ਕਈ ਹੀਰਾਂ ਦੀ ਮੈਂ ਜਦ ਦੁਨੀਆਂ ਤੋਂ ਜਾਵਾਂ ਮੁੜ ਫੇਰ ਦੁਬਾਰਾ ਆਵਾਂ ਮੈਂ ਜੋ ਵੀ ਜੋਨ ਮੇਰਾ ਦੇਸ ਹੋਵੇ ਪੰਜਾਬ ਮੇਰਾ ਦੇਸ ਹੋਵੇ ਪੰਜਾਬ ਮੇਰਾ ਦੇਸ ਹੋਵੇ ਪੰਜਾਬ ਪੀੜਾ ਜਦੋਂ ਪਿਹਾ ਕੇ ਲਿਆਉਣਾ ਸਾਈਕਲ ਤੇ ਕੈਰੀਅਲ ਨਾ ਹੋਣਾ ਟੋਰੀ ਡੰਡਿਆਂ ਵਿੱਚ ਫਸਾ ਲੈਣੀ ਜਦ ਬੋਰੀ ਦਾ ਮੂੰਹ ਖੁੱਲ ਜਾਣਾ ਖੁੱਲਿਆ ਆਟਾ ਚੁੱਕ ਕੇ ਪਾਉਣਾ ਮਾਰਸ ਦੀ ਤਾਂ ਛੱਟ ਮਨਾ ਲੈਣੀ ਇੱਥੇ ਗਾਲਾਂ ਵਿੱਚ ਦਵਾਵਾਂ ਨਾ ਰੁਸਣ ਪੁੱਤਾਂ ਨਾਲ ਮਾਵਾਂ ਹਾਂ ਤਾਈਓ ਮੈਂ ਜਾਵਾਂ ਮੇਰਾ ਦੇਸ ਹੋਵੇ ਪੰਜਾਬ ਮੇਰਾ ਦੇਸ ਹੋਵੇ ਪੰਜਾਬ ਮੇਰਾ ਦੇਸ ਹੋਵੇ ਪੰਜਾਬ। ਵਾਹ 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 ਕਿਆ ਬਾਤ ਹੈ ਜੀ। ਅੱਛਾ ਸਾਡੇ ਦੋਸਤ ਲਿਖਦੇ ਜੀ ਪ੍ਰੋਗਰਾਮ ਨੂੰ ਚੱਲਣ ਦਿਓ, ਤੇ ਮੈਂ ਚਲੋ ਚਾਰ ਦਸ ਮਿੰਟ ਪੰਜ ਮਿੰਟ ਹੋਰ ਪ੍ਰੋਗਰਾਮ, ਮੈਂ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਦਾ ਵੀ ਪੰਜਾਬੀ ਬੋਲਣ ਦੀ ਉੱਥੇ ਤਰਬੀਅਤ ਦਿੱਤੀ ਜਾਂਦੀ ਹੈ, ਇਹ ਨੀ ਸਮਝਿਆ ਜਾਂਦਾ ਵੀ ਪੰਜਾਬੀ ਬੋਲੀ ਜਿਹੜੀ ਹੈ ਜੀ ਉਹ ਅਗਰ ਅਸੀਂ ਬੋਲਾਂਗੇ ਤੇ ਅਸੀਂ ਕੰਮ ਪੜ੍ਹੇ ਲਿਖੇ ਲੱਗਾਂਗੇ ਜੀ ਆ ਇਸ ਤਰ੍ਹਾਂ ਦੀ ਜੀ ਇਹ ਚੀਜ਼ ਹੈਗੀ ਆ ਸਾਡੇ ਐਕਚੁਅਲੀ ਇੱਕ ਆਪਾਂ ਜੇ ਕਹੀਏ ਨਾ ਕਿ ਆਮ ਲੋਕ ਇਹ ਕਰਦੇ ਆ ਤੇ ਨਹੀਂ, ਇਹ ਯੂਨੀਵਰਸਿਟੀਜ਼ ਕਾਲਜ ਸਭ ਜਗ੍ਹਾ ਤੇ ਇਹ ਚੀਜ਼ ਮੈਟਰ ਕਰਦੀ ਆ ਵੀ ਨਹੀਂ ਪੰਜਾਬੀ ਬੋਲੋਗੇ ਤੇ ਤੁਹਾਨੂੰ ਨਹੀਂ ਵਧੀਆ ਨਹੀਂ ਮੰਨਿਆ ਜਾਂਦਾ। ਮੈਂ ਜਿਹੜੀ ਮਿਊਜ਼ਿਕ ਨਾਲ ਜਿੱਦਾਂ ਸਟੱਡੀ ਕਰ ਰਹੀ ਹਾਂ ਰਿਲੇਟਡ, ਤੇ ਉਹਦੇ ਵਿੱਚ ਜਦੋਂ ਅਸੀਂ PhD ਕਰਦੇ ਹਾਂ ਜਾਂ ਕੋਈ ਉਹਦੇ ਤੇ ਕੰਮ ਕਰਦੇ ਹਾਂ ਤੇ ਸਾਨੂੰ ਪਹਿਲਾਂ ਕਿਹਾ ਜਾਂਦਾ ਤੁਸੀਂ ਹਿੰਦੀ ਵਿੱਚ ਕਰੋ ਜਾਂ ਇੰਗਲਿਸ਼ ਵਿੱਚ ਕਰੋ ਜ਼ਿਆਦਾ ਬੈਟਰ ਆ, ਤੇ ਅਸੀਂ ਇਹਦੇ ਤੇ ਜਦੋਂ ਕੰਮ ਕਰਨਾ ਹੁੰਦਾ ਕੋਈ ਕੁਐਸਚਨ ਲੱਭਣੇ ਹੁੰਦੇ ਤਾਂ ਸਾਨੂੰ ਪੰਜਾਬੀ ਵਿੱਚ ਬੁੱਕਸ ਨਹੀਂ ਮਿਲਦੀਆਂ, ਕਿਉਂਕਿ ਜਦੋਂ ਉਹਦੇ ਤੇ ਪੰਜਾਬੀ ਦੇ ਕੰਮ ਹੀ ਨੀ ਜ਼ਿਆਦਾ ਕੀਤਾ ਜਾਂਦਾ ਪਿਆ ਅਸੀਂ ਬੁੱਕਸ ਕਿੱਥੋਂ ਲੱਭਾਂਗੇ। ਸਹੀ ਹੈ। ਤੇ ਇਸ ਚੀਜ਼ ਨੂੰ ਇਹ ਚੀਜ਼ ਬਹੁਤ ਦੇਖੀ ਜਾਂਦੀ ਆ ਇੱਥੇ। ਤੁਸੀਂ ਚੂੰਕਿ ਸਿੰਗਰ ਹੋ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਕਿਹੜਾ ਸਿੰਗਰ ਤੁਹਾਨੂੰ ਜ਼ਿਆਦਾ ਪਸੰਦ ਹੈ, ਕਿਹਨੂੰ ਤੁਸੀਂ ਅਕਸਰ ਸੁਣਦੇ ਹੋ, ਰੂਹਾਨੀ ਉਸਤਾਦ ਮੰਨਦੇ ਹੋ, ਪਾਕਿਸਤਾਨ ਦਾ ਕਿਹੜਾ ਹੈ ਤੇ ਇੰਡੀਆ ਦਾ ਕਿਹੜਾ ਹੈ? ਜੀ ਪਾਕਿਸਤਾਨ ਤੋਂ ਮੇਰੇ ਬਹੁਤ ਸਾਰੇ ਫੇਵਰੇਟ ਸਿੰਗਰਸ ਨੇ, ਇੰਡੀਆ ਤੋਂ ਵੀ ਬਹੁਤ ਸਾਰੇ ਨੇ। ਜੇ ਯੰਗਸਟਰ ਸਿੰਗਰਸ ਦੇ ਵਿੱਚੋਂ ਗੱਲ ਕਰੀਏ ਤੇ ਖਾਨ ਸਾਹਿਬ ਜੀ ਨੂੰ, ਕਮਲ ਖਾਨ ਸਾਹਿਬ ਨੂੰ ਮੈਂ ਸੁਣਦੀ ਕਾਫੀ, ਤੇ ਜੇ ਪੁਰਾਣੇ ਸਿੰਗਰਾਂ ਦੀ ਗੱਲ ਕਰੀਏ ਤੇ ਉਹਨਾਂ ਵਿੱਚੋਂ ਨੁਸਰਤ ਫਤਿਹ ਅਲੀ ਖਾਨ ਸਾਹਿਬ, ਗੁਲਾਮ ਅਲੀ ਸਾਹਿਬ, ਤੇ ਨੂਰਜਹਾਂ ਜੀ ਨੂੰ ਵੀ ਸੁਣਦੀ ਹਾਂ, ਤੇ ਨਸੀਬੋ ਲਾਲ ਜੀ ਨੂੰ, ਰੇਸ਼ਮਾ ਜੀ ਨੂੰ। ਮਤਲਬ ਜੇ ਕਹੀਏ ਕਿ ਇੱਕ ਸਪੈਸੀਫਿਕ ਸਿੰਗਰ ਦੀ ਗੱਲ ਕਰੀਏ ਤੇ ਮੇਰੇ ਲਈ ਬਹੁਤ ਔਖਾ ਹੋ ਜਾਂਦਾ। ਸਹੀ। ਅੱਛਾ ਤੁਹਾਡੇ ਪਸੰਦ ਦਾ ਸਿੰਗਰ ਨੁਸਰਤ ਫਤਿਹ ਅਲੀ ਖਾਨ ਤੁਸੀਂ ਕਹਿ ਰਹੇ ਹੋ ਜਾਂ ਜਿਹੜੇ ਗੁਲਾਮ ਅਲੀ ਦਾ ਨਾਮ ਸੁਣਿਆ ਜੀ, ਹਾਂ ਇਹਨਾਂ ਦੀ ਕੋਈ ਗਜ਼ਲ ਸਾਨੂੰ ਸੁਣਾਓ ਫਿਰ ਜ਼ਰਾ।
जिन्हें गुलाम अली जी की सुनानी, क्योंकि नुसरत साहब जी आगे मैं शायद एक तो सुना दिते ने गुलाम अली जी की सुनानी। कविता कृष्णा मूर्ति जी ते गुलाम अली जी की गाई हुई है गजल। हाँ, मन प्रेम मीका साहब फरमाइश भी पूरी करनी है, ओ आनन एक मैं होवां ते एक होवें तू सजना, ये भी करनी। ते विनय वर्मा जी तुसी थोड़ा जा जरा मेरा हाल च प्रोग्राम सुन लेंदे ते बड़ी मेहरबानी सी, तुसी आपदा बिटकॉइन दे बिजनेस नु लेके बैठ गए। चलो बरल जी, मैं फिर यही गजल सुना दिनी, एक मैं होवां ते एक होवे तू सजना, क्योंकि गुलाम अली जी दी है। हाँ चलो जी, पंजाबी दी पता ही नहीं है, पंजाबी दे साडे सिंगर ने गाई होई है। हाँ जी, एक मैं होवां ते एक होवे तू सजना, एक मैं होवां ते एक होवे तू सजना, कोई होवे सोनी था जिथे दोवे बैके गला करे प्यार दिया, एक मैं होवां एक हूं तू सजना, लोड़ जिमें हुंदी है फुला नू बहार दी, इंज मेरी जिंदगी नू लोड़ तेरे प्यार दी, मगनिया तेरे कोलो निकी जही शान हुंदिया जे हो जान नींद राहदा, चाननी च बुरी लगे मैं करनी अज़ुल्फ़ा दी छां, कोई होवे सोनी थां जिथे दोवे बैके गला करे प्यार दिया, एक मैं होवां ते एक हूं तू सजना। वाह वाह वाह, क्या बात है, क्या बात है। लो जी, तुसी सानू वक्त दिता, तुहाडे वक्त दा बेहद शुक्रिया। असी याद रखांगे कि तुसी साडे नाल प्रोग्राम कीता, और असी ये उम्मीद भी रखांगे कि तुसी दोबारा भी सानू वक्त देंदे रहोगे, और असी शायद बहुत शुक्रिया जी, कोई 15 दिन दे विच तुहाडे नाल एक प्रोग्राम कर दिता जावे जिहदे विच तुहाडियां गज़लां तुहाडियां नवे संगीत भी शामिल कीते जाण। लो लै यार हवाले रब दे ते मुड़ मिल लै इक वारी, इस मिलने नू याद करे से और रोसे उम्रे सारी, और ले यार हवाले रब दे मेले चार दिनां दे, उस दिन ईद मुबारक हो सी जिस दिन फिर मिलांगे। लो सजनो मित्रों, आज दा प्रोग्राम दा मेला खत्म होया, साडे मेहमान ते मुमताज सांवल ते साडी मेहमान सिमरन रहमत नूं इजाजत दिओ, एक नवे प्रोग्राम दे नाल दोबारा हाजिर होवांगे। बहुत बहुत शुक्रिया, ते वेखदे रहो अशल न्यूज, और यूट्यूब ते वी जाके साडा चैनल तुसी सर्च आउट करना है, अशल न्यूज पाकिस्तान समेत दुनिया भर दीआं खबरां सुनण वास्ते और लोकल टैलेंट्स नूं वेखण वास्ते बेशुमार नॉलेज दी वीडियो और वैरायटी वीडियो दी उत्थे पाई जांदी है। तुसीं यूट्यूब ते जाके लिखना है ASHAL अशल NEWS न्यूज़, ते तुसीं जाके उहनूं सबसक्राइब भी करना है, और सबसक्राइब करन तों बाद बैल वाला आइकन भी नाल दबा देना है, ताकि आने वाली तमाम वीडियो तुहाडे नाल शेयर हो सकन, ते होर भी कोई इस तरह दा टैलेंटेड सिंगर होवे जिहड़ा अपने आप नूं पाकिस्तान दे विच सुनाना चाहुंदा होवे, तो साडे नाल जरूर राबता करो, सानूं मैसेज करो। और गुलाम अली यासी ने थले अशल न्यूज़ लिख दिता है, तुसी यूट्यूब ते जरूर सर्च आउट कीता करो, और उस तो बाद जिहड़ा इहनूं सबसक्राइब भी करना है। प्रोग्राम यूट्यूब दे उत्ते अवेलेबल होएगा, सिमरन रहमत दी खूबसूरत आवाज जिहड़ी है वो हमेशा वास्ते यूट्यूब और अशल न्यूज़ दा हिस्सा बन गई। लो जी, मैं इजाजत चाहना, शुक्रिया जी, बहुत बहुत शुक्रिया जी।